हजरत शेख साहब जी रहमतुल्लाह अलैह फरमांदे ने दो बंदे ना कश्ती सफर पे कर दे सन, एक मल्ला सी ते एक मुसाफर सी। मुसाफर मल्ला नूं पुछदा है कि सरफो नहू नूं जानदे हो, नहू सरफ कह लो या सरफ और नहू कह लो। ते वह मल्ला आंदा नहीं मैं नहीं जानता जी, मैनू नहीं पता कि नहू सरफ की है। वह बंदा मल्ला नूं आंदा कि तुसा ते अपनी अद्धी जिंदगी तबाह कर ली है, तुहानूं पता ही नहीं कि नहू सरफ की शै है। मल्ला आंदा ठीक है जी, मेरी अद्धी जिंदगी तबाह हो। खैर सफर पर कर देने ते गवाह दा झोंका बड़ा तेज आया, वाह वाह ना जिवें अनेरी जी हुंदी। ते जिहड़े मल्ला लोग हुंदे ने ना उन्हां नूं पता लग जांदा कि ए हवा की आंदी है। मल्ला उहनूं आंदा वह मुसाफर नूं गल वे कोई तैराकी जाणदे हो, तैरना जाणदे हो? वह आखन लगा जी मैं तैरना नहीं जाणदा। मल्ला आखन लगा भी ए जिहड़ी हवा आई है झोंका आया वे, हवा दा हुल्ला आया वे, ਇਹ ਵਾਰਨਿੰਗ ਪਿਆ ਦਿੰਦਾ ਹੈ ਕਿ ਤੂਫਾਨ ਆਉਣ ਵਾਲਾ। ਮੈਂ ਉਹ ਇਲਮ ਨਾ ਜਾਣ ਕੇ ਮੈਂ ਤੇ ਅੱਧੀ ਜ਼ਿੰਦਗੀ ਤਬਾਹ ਕਰ ਲਈ ਹੈ ਨਾ, ਤੇ ਤੁਸੀਂ ਸਮਝੋ ਅੱਜ ਸਾਰੀ ਜ਼ਿੰਦਗੀ ਤਬਾਹ ਕਰ ਲਈ। ਤੁਹਾਨੂੰ ਤੈਰਾਕੀ ਨਹੀਂ ਆਉਂਦੀ ਤੇ ਸਮੁੰਦਰ ਦੇ ਵਿੱਚ ਆ, ਮੇਰਾ ਮਤਲਬ ਇੱਥੇ ਬੜੇ ਕੀ ਲੈਣ। ਹਜ਼ਰਤ ਅਗਰ ਦੁਨੀਆਂ ਦੇ ਵਿੱਚ ਚੱਲਣਾ ਤੁਹਾਨੂੰ ਦੁਨੀਆਦਾਰੀ ਆਉਣੀ ਚਾਹੀਦੀ। ਅਗਰ ਦੁਨੀਆਂ ਦੇ ਨਾਲ ਚੱਲਣਾ, ਅਗਰ ਸਮੁੰਦਰ ਦੇ ਵਿੱਚ ਵੜਨਾ ਤੁਹਾਨੂੰ ਤੈਰਾਕੀ ਆਉਣੀ ਚਾਹੀਦੀ। ਤੁਹਾਨੂੰ ਆਪਣੀ ਸੇਫਟੀ ਵਾਸਤੇ ਤੁਹਾਨੂੰ ਮੇਰਾ ਮਤਲਬ ਤੈਰਨਾ ਆਉਣਾ ਚਾਹੀਦਾ। ਅੱਛਾ ਮੈਂ ਤੁਹਾਨੂੰ ਇੱਕ ਗੱਲ ਸੁਣਾਉਂਦਾ ਜਮਾਂ ਆਖਰ ਦੇ ਉੱਤੇ ਤਵੱਜੋ ਨਾਲ ਸਮਾਤ ਫਰਮਾਇਆ ਜੇ। ਇੱਕ ਚੀਤਾ ਅਤੇ ਗਧਾ ਦੋਵਾਂ ਦੀ ਆਪਸ ਦੇ ਵਿੱਚ ਬਹਿਸ ਲੱਗ ਗਈ ਇੱਕ ਗੱਲ ਤੋਂ। ਚੀਤਾ ਆਖੇ ਕਿ ਅਸਮਾਨ ਨੀਲਾ, ਗਧਾ ਆਖੇ ਅਸਮਾਨ ਕਾਲਾ, ਦੋਵਾਂ ਦੀ ਬਹਿਸ ਲੱਗ ਗਈ। ਚੀਤਾ ਆਖੇ ਨੀਲਾ, ਗਧਾ ਆਖੇ ਅਸਮਾਨ ਕਾਲਾ, ਹਾਲਾਂਕਿ ਚੀਤਾ ਸੱਚਾ ਸੀ। ਚੀਤਾ ਆਪਣੀ ਗੱਲ ਤੇ ਹੈ ਵੀ ਹਕੀਕਤ ਤੇ ਸਮਾਨ ਨੀਲਾ। ਉਹਨੇ ਆਖਿਆ ਚਲੋ ਜੀ ਅਸੀਂ ਫੈਸਲਾ ਕਰਾਉਂਦੇ ਹਾਂ ਬਾਦਸ਼ਾਹ ਸਲਾਮਤ ਦੇ ਕੋਲ। ਬਾਦਸ਼ਾਹ ਸਲਾਮਤ ਕੋਲ ਟੁਰ ਗਏ, ਸ਼ੇਰ ਨੂੰ ਜਾ ਕੇ ਗੱਲ ਸੁਣਾਈ। ਚੀਤੇ ਨੇ ਉਸ ਆਖਿਆ ਗੱਲ ਇਸ ਤਰ੍ਹਾਂ, ਵੇਖੋ ਜੀ ਮੈਂ ਨਾ ਸਮਾਨ ਨੀਲਾ, ਇਹ ਗਧਾ ਆਂਦਾ ਕਿ ਸਮਾਨ ਕਾਲਾ, ਕੌਣ ਸੱਚਾ? ਸ਼ੇਰ ਨੇ ਜੰਗਲ ਦਾ ਬਾਦਸ਼ਾਹ ਸੀ ਨਾ, ਉਹਨੇ ਆਰਡਰ ਦਿੱਤਾ ਵੀ ਚੀਤੇ ਨੂੰ ਕੈਦ ਕਰ ਚ। ਚੀਤੇ ਨੂੰ ਕੈਦ ਕਰ ਦਿੱਤਾ ਗਿਆ। ਚੀਤਾ ਬੜਾ ਨਾ ਆਜਜ਼ਾਨਾ ਅਰਜ਼ ਕਰਦਾ ਬਾਦਸ਼ਾਹ ਅੱਗੇ ਬਈ ਚੰਗਾ ਮੁਨਸਫ ਹੈ, ਤੇਰੇ ਕੋਲ ਫੈਸਲਾ ਲੈ ਕੇ ਆਇਆ, ਹੈ ਵੀ ਮੈਂ ਸੱਚਾ ਤੇ ਸਜ਼ਾ ਵੀ ਮੈਨੂੰ ਹੀ ਸੁਣਾ ਛੜੀ ਹੈ, ਕੈਦ ਵੀ ਮੈਨੂੰ ਹੀ ਕਰਾ ਛੜੇ। ਸ਼ੇਰ ਆਖਣ ਲੱਗਾ ਤੈਨੂੰ ਕੈਦ ਕਰਾ ਛੜਿਆ ਵੇ, ਸੱਚੇ ਝੂਠੇ ਦੀ ਗੱਲ ਨਹੀਂ, ਗੱਲ ਇਹ ਵੇ ਕਿ ਤੂੰ ਬਹਿਸ ਗਧੇ ਨਾਲ ਲਾ ਛੜੀ। ਤੈਨੂੰ ਸਜ਼ਾ ਇਸ ਗੱਲ ਦੀ ਹੈ ਕਿ ਤੂੰ ਬਹਿਸ ਗਧੇ ਨਾਲ ਲਾ ਛੜੀ, ਜਿਹਨੂੰ ਸਮਝ ਹੀ ਕੋਈ ਨਹੀਂ, ਜਿਹਨੂੰ ਅਕਲ ਹੀ ਕੋਈ ਨਹੀਂ। ਜੇ ਅਗਰ ਤੁਸਾਂ ਮੱਥਾ ਲਾ ਛੜਿਆ ਨਾ ਸੰਡੇ ਅੱਗੇ ਬੀਨ ਵਜਾ ਛੜੀਏ, ਤੇ ਉਹ ਸੰਡੇ ਦਾ ਕਸੂਰ ਕੋਈ ਨਹੀਂ, ਉਹ ਤੁਹਾਡਾ ਕਸੂਰ ਹੈ ਕਿ ਤੁਸੀਂ ਸੰਡੇ ਅੱਗੇ ਬੀਣ ਪੈ ਵਜਾਉਂਦੇ ਹੋ। ਕਈ ਵਾਰੀ ਗੱਲ ਆਖੀ ਹੈ ਕਿ ਆਪਣੀ ਆਵਾਜ਼ ਉੱਚੀ ਕਰਨ ਦੀ ਬਜਾਏ ਆਪਣੀ ਦਲੀਲ ਬੁਲੰਦ ਕਰੋ। ਬਹੁਤਾ ਗਲਾ ਪਾੜਿਆ, ਬਹੁਤਾ ਸ਼ੋਰ ਪਾਇਆ, ਬਹੁਤਾ ਰੌਲਾ ਪਾਇਆ ਗੱਲ ਨਹੀਂ ਬਣਦੀ। ਗੱਲ ਸਬੂਤ ਪਰੂਫ ਨਾਲ ਹੋਵੇ, ਭਾਵੇਂ ਹੌਲੀ ਜ਼ਬਾਨ ਨਾਲ ਹੋਵੇ, ਹੌਲੀ ਆਵਾਜ਼ ਨਾਲ ਹੋਵੇ, ਉਹ ਗੱਲ ਮੇਰਾ ਮਤਲਬ ਹੈ ਤਰਥੱਲੇ ਮਚਾ ਛੱਡਦੀ। ਹਮੇਸ਼ਾ ਆਪਣੇ ਉਸੂਲ, ਆਪਣੇ ਰੂਲ, ਆਪਣਾ ਮਿਆਰ ਬੁਲੰਦ ਰੱਖ।